ਅੱਛਾ ਤੁਸੀਂ ਕਹਿੰਦੇ ਜੀ ਖਾਂਬੇ ਕਿੱਥੇ ਸੀਗਾ? ਹਾਂ ਖਾਂਬਰੇ ਕਿੱਥੇ ਸੀਗਾ? ਖਾਂਬਰੇ ਹਾਂ ਕਿੱਥੇ ਸੀਗਾ? ਖਾਂਬਰੇ ਆਪਣੇ ਦੇ ਲੋਕੀ ਰਾਹ ਦੇ ਵਿੱਚ ਹੁੰਦੇ ਸੀਗੇ। ਕੀ ਆਪਣਾ ਰਾਹ ਕਿਹੜਾ ਸੀਗਾ? ਜਿਹਨਾਂ ਜਿਹਨਾਂ ਤੋਂ ਆਈਦਾ ਸੀ ਨਾ, ਹਾਂ ਰਾਹ ਦੇ ਵਿੱਚ ਖਾਂਬਰੇ ਹੁੰਦੇ ਸੀਗੇ। ਅੱਛਾ ਆਪਣਾ ਪਿੰਡ ਸੀ ਦਨਾਲ? ਹੈ ਆਪਣਾ ਪਿੰਡ ਕਿਹੜਾ ਸੀਗਾ? ਦਨਾਲ। ਕਿਹੜਾ ਦਨਾਲ ਸੀਗਾ? ਛੋਟੀ ਦਨਾਲ। ਨਾ ਆਪਣਾ ਵੱਡਾ ਵੱਡੀ ਦਨਾਲ ਸੀ? ਛੋਟੀ ਦਨਾਲ ਆ। ਨਹੀਂ ਭਾਈ ਯੂਸਫ, ਛੋਟੀ ਦਨਾਲ ਆ। ਉਹ ਨਹੀਂ, ਤੇਰੇ ਸਹੁਰੇ ਉੱਥੇ ਦੇ ਆ। ਤਈਓ ਤੇ ਸਾਡਾ ਤੇਰੇ ਸਹੁਰੇ ਆ ਛੋਟੀ ਦਨਾਲ ਦੇ। ਉਹ ਭਾਈ ਐਸੇ ਗੱਲ ਨੂੰ ਸਾਡਾ ਪਿੰਡ ਹੀ ਦਨਾਲ ਸੀ। ਹਾਂ ਤੇਰੇ ਸਹੁਰੇ ਕਿਹੜੇ ਸੀ? ਉਹ ਛੋਟੀ ਦਨਾਲ ਦੇ ਸੀਗੇ। ਤੇ ਤੇਰੇ ਮਾਪੇ ਕਿਹੜੇ ਆ? ਤੇਰੇ ਦਾਦਕੇ ਕਿਹੜੇ ਆ? ਉਹ ਹੈਗੇ ਸੀ ਵੱਡੀ ਦਨਾਲ ਦੇ। ਨਾਨਕੇ ਵੀ? ਨਾਨਕੇ ਨਹੀਂ ਜੀ, ਨਹੀਂ ਜੀ, ਮੈਂ ਇਹਨਾਂ ਦੇ ਨਾਨਕੇ ਤਾਂ ਹੋਰ ਸੀ ਨਾ ਜੀ। ਇਹਨਾਂ ਦੇ ਨਾਨਕੇ ਸੀ ਆਪਾਂ ਜੀ। ਕਿੱਥੇ ਤੇ ਸੀ? ਕਾਦੀਆਲ। ਕਾਦੀਆਲ ਦੇ ਨਾਨਕੇ ਸੀ। ਹਾਂਜੀ ਕਾਦੀਆਲ, ਹਾਂਜੀ ਉਹ ਕਾਦੀਆਲ ਦੇ ਸੀ। ਤੁਹਾਡੇ ਤੋਂ ਹੀ ਪੁੱਛਦਾ। ਅੱਛਾ ਮੈਨੂੰ ਆਹ ਹੁਣ ਦੱਸੋ ਕਿ ਅੱਛਾ ਹੁਣ ਦੱਸੋ ਕਿ ਕਿਹੜਾ ਵੱਡੀ ਦਨਾਲ ਸੀਗੀ? ਉਹਦੇ ਨਾਲ ਪਿੰਡ ਕਿਹੜੇ ਕਿਹੜੇ ਸੀਗੇ? ਪਿੰਡ, ਹਾਂ ਉਹਦੇ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਸੀ? ਪਿੰਡ ਕੋਈ ਵੀ ਨਹੀਂ ਲੱਗਦਾ। ਨਹੀਂ ਭਾਈ ਯੂਸਫ, ਕਿਹੜੇ ਕਿਹੜੇ ਸੀ? ਕਿਹੜੇ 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 ਸੀ? ਕੀ ਕੀ ਨਾਂ ਸੀ? ਨੰਗਲ ਵੀ ਲੱਗਦਾ ਸੀ ਆਪਣੇ ਤੇ, ਉਦੋਪੁਰ ਵੀ ਲੱਗਦਾ ਸੀ, ਸਾਰੇ ਪਿੰਡ ਦੇਣੇ ਸੀਗੇ ਸਾਰੇ। ਨਹੀਂ ਨਹੀਂ ਹੋਰ ਵੀ ਕੋਈ? ਅੱਛਾ ਉਦੋਪੁਰ ਲੱਗਦਾ ਸੀ, ਨੰਗਲ ਲੱਗਦਾ ਸੀ, ਬਰਸਾਲਾ ਉਹ ਵੀ ਲੱਗਦੇ ਸੀ। ਅੱਛਾ ਠੀਕ ਹੋ ਗਿਆ। ਤੇ ਤੁਸੀਂ ਸਕੂਲ ਕਿੱਥੇ ਜਾਂਦੇ ਸੀਗੇ? ਸਕੂਲ ਛੋਟੀ ਦਨਾਲ ਆਪਣੇ ਕੀ ਨਾਂ ਹੈ ਮਨਾ ਪਰ ਖਮਰੀ? ਨਹੀਂ ਹਾਂ ਆਪਣੇ, ਮੈਂ ਤਾਂ ਇੱਥੇ ਜਾਂਦਾ ਸੀ ਛੋਟੀ ਦਨਾਲ। ਛੋਟੀ ਦਨਾਲ ਜਾਂਦੇ ਸੀ? ਛੋਟੀ ਦਨਾਲ ਸਕੂਲ ਨਹੀਂ ਸੀ ਹੈਗਾ, ਖਮਰੇ ਸਕੂਲ ਸੀਗਾ ਤੇ ਫੂਲਪੁਰ ਸੀ। ਨਹੀਂ ਨਾ ਆਪਣੇ ਚੇਤਾਪੁਰ ਗਿਆ ਹੁੰਦਾ ਹੈਗਾ। ਤੁਸੀਂ ਨਾਲੇ ਮਾਮੂ ਜੀ ਨੂੰ ਕਹਿੰਦੇ ਕਿ ਤੁਹਾਨੂੰ ਦਨਾਲ ਦੇ ਨਾਲ ਸੀ ਲੋਕ ਤੇ ਖਾਂਬਰੇ ਸੀ ਨਾ ਭਾਜੀ? ਖਾਂਬਰੇ ਹਾਂ, ਖਾਂਬਰੇ ਤਾਂ ਹਟਵੇਂ ਦੇ ਰਹੇ ਰਾਤੋਂ ਖਾਂਬਰੇ ਸੀ ਤੇ ਜ਼ੈਲਦਾਰ ਵੀ ਖਾਂਬਰਿਆਂ ਦੇ ਸੀ। ਅੱਛਾ ਮਾਮੂ ਜੀ ਤੁਸੀਂ ਕਿਹੜੀ ਕਲਾਸ ਪੜ੍ਹਦੇ ਸੀ ਉੱਥੇ? ਮੈਂ ਪਹਿਲੇ, ਮੈਂ ਤਾਂ ਜੀ ਡਾਇਰੈਕਟਲੀ ਯੂਪੀ ਕਲਾਸ ਪੜ੍ਹਿਆ। ਅੱਛਾ ਜੀ ਠੀਕ ਆ। ਤੀਸਰੀ ਜਿਹਦੇ ਚੜਿਆ ਉਸ ਵੇਲੇ ਇਹ ਆਪਣੇ ਇਧਰ ਫੂਲਪੁਰ ਸਕੂਲ ਬਣ ਗਿਆ, ਪ੍ਰਾਇਮਰੀ ਸਕੂਲ ਖੁੱਲ ਗਿਆ। ਅੱਛਾ ਜੀ ਉੱਥੋਂ ਤੁਹਾਡੇ ਦਸੀਏ ਤੱਕ ਫਿਰ ਪਾਰਟੀਸ਼ਨ ਹੋ ਗਈ ਤੇ ਤੁਸੀਂ ਇੱਧਰ ਆ ਗਏ? ਹਾਂ ਉਸੇ ਤੀਸਰੀ ਜਮਾਤ ਪਾਰਟੀ। ਅੱਛਾ ਤੇ ਕਿਹੜਾ ਤੁਹਾਡੀ ਜ਼ਮੀਨ ਖੂਹ ਸੀਗੇ? ਕੀ ਨਾਂ ਸੀ ਤੁਹਾਡੇ ਖੂਹ ਦਾ? ਕਿਤੇ ਜ਼ਮੀਨ ਵਾਹੁੰਦੇ ਸੀ ਕਿਹੜੇ ਵੱਡੇ ਸਾਡੇ? ਉਹ ਤਾਂ ਬੁੜੀਆਂ ਵਾਲਾ ਖੂਹ ਸੀ, ਉਹ ਤਾਂ ਫੂਲਪੁਰ ਦੇ ਸੀ ਨਾ ਜੀ? ਫੂਲਪੁਰ ਚ ਹੁੰਦਾ, ਉਹ ਫੂਲਪੁਰ ਚ ਹੁੰਦੇ ਸੀ। ਹਾਂ ਇਹ ਉਹਨਾਂ ਦਾ ਗੁਲਾਮ ਰਸੂਲ ਨਹਿਰ ਤੇ। ਅੱਛਾ ਗੁਲਾਮ ਰਸੂਲ ਮੇਰ ਯੂਨੀਵਰਸਿਟੀ ਤੇ ਸਹਾਫੀ ਸੀਗਾ ਜੀ, ਬਹੁਤ ਵੱਡਾ ਸਹਾਫੀ ਸੀਗਾ। ਉਹਦਾ ਭਰਾ ਇੱਥੇ ਅਲਵੀ, ਨੀਰ ਅਹਿਮਦ ਅਲਵੀ, ਆੜਤ ਉੜਤ ਸੀ ਉਹਦੀ। ਕਿਹੜੇ ਸੀ ਨਾ ਜੀ ਗੁਲਾਮ ਰਸੂਲ ਮੇਰ ਸਾਹਿਬ? ਸਹਾਫੀ ਵੀ ਸੀ ਤੇ ਯੂਨੀਵਰਸਿਟੀ ਪਾਰਟੀ ਨਾਲ ਤਲਕ ਸੀ ਉਹਨਾਂ ਦਾ। ਉਹਦੇ ਵਜ਼ੀਰ ਆਜ਼ਮ ਬਣ ਜਾਣਾ ਸੀ ਕਾਬਲਾਤ ਵਿੱਚ। ਅੱਛਾ ਤੁਹਾਨੂੰ ਹੋਰ ਉੱਥੇ ਯਾਦ ਆ ਵੀ ਕਿੱਦਾਂ ਤੁਸੀਂ ਭਾਈ ਯੂਸਫ ਤੂੰ ਕਹਿੰਦਾ ਕਿ ਮੈਂ ਜੇ ਦਨਾਲ ਜਾਵਾਂ ਤੇ ਮੈਂ ਆਪਣਾ ਘਰ ਲੱਭ ਲਊਂਗਾ? ਲੱਭ ਲਊਂਗਾ ਇਹ ਚਲਾ ਜਾਊਂ? ਕਿਹੜੇ ਪਾਸਿਓਂ ਦੀ ਲੱਭੂਗਾ? ਹਾਂ ਸਿੱਧਾ ਸਾਹਮਣੇ ਖਾਂਬਰੇ ਆਉਣਾ। ਅੱਛਾ ਹਾਂਜੀ ਖਾਂਬਰੇ ਤੋਂ ਆ ਕੇ ਸਿੱਧੇ ਆਉਣਾ, ਇਹਨੇ ਹਿਮਾਚਲ ਪ੍ਰਦੇਸ਼ ਨੂੰ ਲੰਘ ਜਾਣਾ, ਸਿੱਧੇ ਪਿੰਡ ਆਉਣਾ। ਅੱਛਾ ਹਾਂਜੀ ਪਿੰਡ ਆ ਕੇ ਮੈਂ ਸਾਰੇ ਪਿੰਡ ਜਿਹੜੇ ਆ ਨਾ, ਹਾਂ ਪਿੰਡ ਫੇਰ ਮੈਂ ਸਾਰੇ ਉਹ ਘੁੰਮ ਲਿਆ ਨੇ। ਅੱਛਾ ਤੇ ਤੁਹਾਨੂੰ ਆਪਣੇ ਖੂਹਾਂ ਦਾ ਪਤਾ ਕਿੱਥੇ ਸੀਗੇ? ਹਾਂਜੀ ਹੈਂ ਹਾਂਜੀ। ਕਿਹੜੇ ਰਸਤੇ 'ਚ ਖੂਹ ਸੀ ਆਪਣਾ? ਕਿਹੜੇ ਰਾਹ ਤੇ ਸੀਗਾ? ਆਪਣੇ ਰਾਹ ਤੇ ਹੀ ਸੀਗਾ। ਉਹ ਰਾਹ ਕਿੱਧਰ ਨੂੰ ਜਾਂਦਾ ਸੀਗਾ? ਸਿੱਧਾ ਜਾਂਦਾ ਸੀ ਜੀ ਆਪਣੇ ਕੀ ਨਾਮ ਨਾ ਪੜੇ ਆ ਨਾ ਨੇ ਤੇ ਦੇ ਰੋ ਖਾਂਬਰਿਆਂ ਦਾ ਨਾ ਜੀ ਨਾ ਇੱਧਰ ਆਪਣੇ ਫੂਲਪੁਰ ਵਾਲ। ਹਾਂ ਫੂਲਪੁਰ ਵਾਲ। ਅੱਛਾ ਠੀਕ ਆ ਤੇ ਉੱਥੋਂ ਦੀ ਇਹਦੇ ਲੋਕ ਜਾਇਦਾ ਸੀ ਜੀ ਆਪਣੇ ਤੇ। ਅੱਛਾ ਤੁਹਾਨੂੰ ਉੱਥੇ ਤਕੀਆ ਦਾ ਪਤਾ? ਤਕੀਆ ਕਿੱਧਰ ਸੀਗਾ? ਤਕੀਆ ਤਕੀਆ ਕਿਹੜਾ ਸੀਗਾ? ਤਕੀਆ ਦਾ ਨਾ ਸੋ ਤਕੀਆ ਨਾ ਤੇ ਚੇਤਾ ਹੋਵੇ। ਅੱਛਾ ਉੱਥੇ ਦਰਖਤ ਦਰੁਖ ਸੀਗੇ ਕੋਈ? ਬੋਰਡ ਪਿੱਪਲ ਕੋਈ ਸੀਗਾ? ਹਾਂ ਸੀਗੇ। ਅੱਛਾ ਤੇ ਉਹ ਤਕੀਏ ਤੇ ਜਾ ਕੇ ਕਹਿੰਦੇ ਕਿ ਆਪਣਾ ਨਾਲ ਪੰਜਾਬੀ ਦਾ ਦੀ ਕਬਰ। ਅੱਛਾ ਤਕੀਏ ਦੇ ਨਾਲ ਲੱਗਦੀ ਸੀਗੀ ਪੰਜਾਬੀਰਾਂ ਦੀ? ਅੱਛਾ ਜੀ ਅੱਛਾ ਜੀ ਦੋ ਤਕੀਏ ਅੱਛਾ ਜੀ ਅੱਛਾ ਜੀ ਬਾਬਾ ਜੀ ਸਦਰੁਦੀਨ ਉਹਨਾਂ ਦੇ।
ਕੰਮੂ ਸ਼ਾਲ ਤਕੀਆ ਹੁੰਦਾ ਸੀਗਾ ਜੀ। ਅੱਛਾ ਸਹੀ ਜੀ। ਲਓ ਜੀ ਅੱਜ ਈਦ ਦੇ ਦਿਨ ਅਸੀਂ ਇੱਥੇ ਬੈਠੇ ਸੀ। ਇੱਕ ਨਜ਼ਰ ਆ ਰਹੇ ਆ ਮੇਰੇ ਮਾਮੂ ਹੈਗੇ ਆ ਮਲਕ ਸ਼ੇਰ ਮੁਹੰਮਦ ਸਾਹਿਬ, ਇਹ ਜੀ ਮੇਰੇ ਭਾਈ ਹੈਗੇ ਵੱਡੇ ਮੁਹੰਮਦ ਯੂਸਫ ਅਵਾਨ ਸਾਹਿਬ, ਇਹ ਉਦੋਂ ਉੱਥੇ ਕੋਈ ਸੀਗੇ 6-7 ਸਾਲ ਦੇ ਜਦੋਂ ਪਾਰਟੀਸ਼ਨ ਹੋਈ। ਅਤੇ ਇਹ ਬਾਬਾ ਜੀ ਹਕੀਮ ਸਈਦ ਸਾਹਿਬ ਜੀ, ਇਹ ਚੱਬੇ ਤੋਂ ਆਏ ਆ ਫਿਰੋਜ਼ਪੁਰ ਤੋਂ। ਇਹ ਰਫੀਕ ਸਾਹਿਬ ਜੀ, ਇਹ ਭਦੌੜ ਤੋਂ ਆਏ, ਭਦੌੜ ਨਾ ਪਟਿਆਲਾ, ਰਿਆਸਤ ਪਟਿਆਲਾ ਜੀ। ਆਹ ਜੀ ਕਿਵੇਂ ਵੀਡੀਓ 'ਚ ਹੁੰਦੇ ਆ ਆਸਫ ਸਾਹਿਬ, ਪੰਜਾਬ ਪੁਲਿਸ। ਅਤੇ ਅਸੀਂ ਇੱਥੇ ਬੈਠੇ ਸੀਗੇ ਅਤੇ ਇਹ ਭਾਈ ਯੂਸਫ ਕਿਹੜੇ ਨਾ ਜੀ, ਇਹ ਕਹਿੰਦੇ ਸੀ ਕਿ ਮੈਨੂੰ ਜ਼ਿਆਦਾ ਪਤਾ ਅਤੇ ਮਾਮੂ ਕੋਲੋਂ ਨਾ ਮੇਰੇ ਕੋਲੋਂ। ਮਾਮੂ ਮੇਰੇ ਕੋਈ ਸਾਲ ਕੁ ਵੱਡੇ ਇਹਨਾਂ ਤੋਂ, ਅਤੇ ਜਲੰਧਰ ਦੀਆਂ ਉੱਥੇ ਦੀਆਂ ਪਿੰਡਾਂ ਦੀਆਂ ਗੱਲਾਂ ਹੋਣ ਲੱਗ ਪਈਆਂ, ਅਤੇ ਮੈਂ ਕਿਹਾ ਚਲੋ ਮੌਕਾ ਗਰੀਬਤ ਇਹਨੂੰ ਕਿਹੜਾ ਨਾ ਰਿਕਾਰਡ ਕਰੀਏ।